ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਆਈ ਹੋਪ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਸਵੇਰੇ ਸਵੇਰੇ ਉੱਠ ਗਈ ਤੇ ਨਾਸ਼ਤਾ ਤਿਆਰ ਕਰ ਰਹੀ ਹਾਂ। ਨਾਸ਼ਤਾ ਤਿਆਰ ਹੋ ਲਿਆ, ਬਣਾ ਲਈਆਂ ਪਰੌਂਠੀਆਂ, ਚਾਹ ਵੀ ਬਣਾ ਲਈ ਤੇ ਸਬਜ਼ੀ ਗਰਮ ਕਰਨੀ ਆ ਕਿਉਂਕਿ ਅੱਜ ਅਸੀਂ ਕਿਤੇ ਜਾ ਰਹੇ ਹਾਂ। ਇਹ ਵੀ ਤੁਹਾਨੂੰ ਬਾਅਦ 'ਚ ਦੱਸਾਂਗੇ ਕਿੱਥੇ ਜਾਵਾਂਗੇ, ਕਿੱਥੇ ਪਹੁੰਚ ਕੇ ਦੱਸਾਂਗੇ। बाहर एकदम मौसम बढ़िया हो चुका है, मीह पै रहा है, बारिश हो रही है, बाहर ठंडी ठंडी हवा आ रही इतों टाकी एकदम बढ़िया मौसम, ठंडा ठंडा हो चुका है। दिखानी है बाहरला मौसम। टाइम सुबह सुबह का टाइम 6 बज चुके, 6 बज चुके। हाँ जी देखो जी, मौसम बारिश हो रही है। ठंडा ठंडा मौसम हो गया एकदम सुहावना, बहुत सोहना मौसम हो गया। दिल खुश हो गया ये देख के, क्योंकि गर्मी बहुत हुई थी 2-3 दिन तक, ज़्यादा ही गर्मी की हो गई। ਅਸੀਂ ਹੁਣ ਵੋਟ ਪਾ ਕੇ ਆ ਚੁੱਕੇ ਹਾਂ ਵੋਟ ਪਾਤੀ ਆ ਤੇ ਹੁਣ ਅਸੀਂ ਚੱਲੇ ਆ ਅੱਗੇ, ਦੇਖਦੇ ਹਾਂ ਕਿੱਥੇ ਪਹੁੰਚਦੇ ਆ, ਫੇਰ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੇ ਪਹੁੰਚੇ ਆ ਅਸੀਂ। ਕੀ ਕਹਿੰਦਾ ਲਾਵਾ? ਅਸੀਂ ਪਹੁੰਚ ਗਏ ਹੁਣ ਮਕੇਰੀਆਂ ਸ਼ਹਿਰ ਦੇ ਵਿੱਚ, ਮਕੇਰੀਆਂ ਦਾ ਬਾਜ਼ਾਰ। ਇੱਧਰਲਾ ਏਰੀਆ ਤਾਂ ਮੈਂ ਤਾਂ ਪਹਿਲੀ ਵਾਰੀ ਦੇਖਿਆ। ਇਹ ਮੇਨ ਸ਼ਹਿਰ ਦੇ ਵਿੱਚ ਆ ਗਿਆ ਹਸਪਤਾਲ ਮਕੇਰੀਆਂ ਦਾ, ਸਿਵਲ ਹਸਪਤਾਲ ਰੋਡ ਤੇ ਹੀ ਆ ਸਿਵਲ ਹਸਪਤਾਲ ਨਾ ਮਕੇਰੀਆਂ ਦਾ। ਤੇ ਹੁਣ ਅਸੀਂ ਰਾਹ 'ਚ ਰੁਕ ਗਏ ਆ ਤੇ ਹੁਣ ਅਸੀਂ ਰੋਟੀ ਲੱਗੇ ਖਾਣ। ਕੱਢ ਰੋਟੀ ਟੋਕਰੀ ਕੱਢ ਵਿੱਚ, ਰੋਟੀ ਅਸੀਂ ਘਰੋਂ ਬਣਾ ਕੇ ਲੈ ਕੇ ਆਏ ਹਾਂ। ਟਿਫਨ ਆਪਣਾ ਇੱਦੇ ਲਿਆ ਲੈ ਚੱਲ। ਹੈ ਇਹਨੇ ਕਿੱਥੇ ਪੀਣੀ ਚਾਹ? ਹੈ
ਚੱਲ ਮੈਂ ਕੱਢਾਂ। ਉਹਨੇ ਵੀ ਕੀਤੀ ਆ ਹਾਂਜੀ ਕੱਢੀਏ ਸਮਾਨ। ਭਾਜੀ ਰੋਟੀ ਭਾਜੀ ਰੋਟੀ ਲੋ ਫੜੋ ਬਣਾਓ ਮੈਂ ਬਣਿਆ ਹੈ ਖਾਣਾ ਕੁਝ ਦਾਲ ਸਬਜ਼ੀ ਵੀ ਬਣੀ ਹੈ। ਕੋਈ ਦਾਲ ਵੀ ਬਣੀ ਹੈ। ਨਹੀਂ ਦਾਲ ਵੀ ਨਹੀਂ ਬਣਾਉਂਦੇ ਇੰਦਾ ਕਰਾਂ ਹਾਂਜੀ ਲਓ ਜੀ ਕੋਲ ਰਿਹਾ ਟਿਫਨ ਰਾਜ ਰੱਖਣੇ ਆ ਚਾਹ ਬਾਅਦ ਚਾਹ ਪੀਵਾਂਗੇ। ਰੋਟੀ ਘਰ ਦੀ ਹੈ ਰੋਟੀ ਘਰ ਦੀ ਆ ਰਹਿਣ ਕਿਸ ਕੰਮ ਲੈ ਆ ਫਿਰ ਬਾਅਦ ਕੋਈ ਦੀਨ ਨੇ ਵੀ ਅਸੀਂ ਘਰੋਂ ਲਿਆਂਦੇ ਆਪਣਾ ਸਮਾਨ ਨਾਲ ਹੀ ਚੁੱਕਿਆ। ਔਰ ਮਿੱਠੇ 'ਚ ਮੈਨੂੰ ਕੀ ਰਹਿੰਦਾ ਕੜਾ ਕੜਾ ਆਲੂ ਜੇ ਨਹੀਂ ਚਾਹੀਦੇ ਨਹੀਂ ਖਾਈ ਨਹੀਂ ਦੇ ਮੈਂ ਨਹੀਂ ਛੋਟੇ ਮੁੰਡੇ ਪੁੱਛਦੇ ਰੋਟੀ ਖਾ ਲਾ ਕਹਿੰਦੇ ਨਹੀਂ ਖਾਣੀ ਮੈਂ ਨਹੀਂ ਖਾਣੀ ਆ ਕੰਮ ਪਾ ਆ ਵਿੱਚ ਮੈਂ ਬੰਦ ਕਰ ਲਵਾਂ ਹੁਣ ਫਿਰ ਮਨ ਬਣਾ ਰਹੇ ਨਾ ਚਾਹ ਬਣਵਾ ਦੇ ਪਰੌਂਠੀ ਨਾਲ ਖਾ ਲਓ ਪਰੌਂਠੀ ਬਣਾ ਦੇ ਚਾਹ ਪਰੌਂਠੀ ਖਾ ਲਓ ਇਹ ਕੋਈ ਤੜਕੇ ਬਣਦੇ ਨਾ ਪਰੌਂਠਾ ਕਹਿਣਾ ਦੋ ਲੈ ਲਾ ਮੈਡ ਐਂਗਲ ਕਿਹੜਾ ਮੈਡ ਐਂਗਲ ਅੱਛਾ ਉਰਲਾ ਇੱਧਰਲਾ ਕਿੰਨੇ ਪੈਕਟ ਲੈਣੇ ਜੇ ਤਿੰਨਾਂ ਨੇ ਦੋ ਲੈ ਲਾ ਅਸੀਂ ਪੀ ਲਈ ਹੁਣ ਚਾਹ ਦੇਖੋ ਜੀ ਨਿੱਕੀਆਂ ਨਿੱਕੀਆਂ ਗਲਾਸੀਆਂ ਰੋਟੀ ਖਾ ਲਈ ਹੁਣ ਚਾਹ ਪੀ ਲਈ ਨਾਲ ਫੜ ਲਾ ਬਣਾ ਮੈਂ ਤਾਂ ਜਾਂਦੀ ਆ ਮੇਰੀ ਬਣਾਈ ਜਾ ਇਹ ਕੋਈ ਕੋਟੀ ਮਾਰ ਦੇ ਕਿੰਨਾ ਇੱਕੋ ਜਗ੍ਹਾ ਬੈਠਾ ਰਹੇ ਹਾਂਜੀ ਤੇ ਲਓ ਜੀ ਹੁਣ ਅਸੀਂ ਖਾਣਾ ਖਾ ਕੇ ਚਾਹ ਪਾਣੀ ਪੀ ਕੇ ਤੇ ਹੁਣ ਅਸੀਂ ਚੱਲ ਪਏ ਅੱਗੇ ਨੂੰ ਤੇ ਰਸਤੇ ਦੇ ਨਜ਼ਾਰੇ ਦੇਖੋ ਕਿੰਨੇ ਸੋਹਣੇ ਆ ਹੈ ਨੀਲੇ ਨੀਲੇ ਬੱਦਲ ਸੋਹਣੇ ਇੰਨੇ ਸੋਹਣੇ ਲੱਗਦੇ ਆ ਵਿੱਚ ਨਾਲ ਹੀ ਮੱਠੀ ਮੱਠੀ ਧੁੱਪ ਨਾਲ ਹੀ ਠੰਡਾ ਠੰਡਾ ਮੌਸਮ ਵੀ ਹੋ ਜਾਂਦਾ ਵਿੱਚ ਨਾਲੇ ਧੁੱਪ ਨਾਲੇ ਛਾਂ ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਡਲਹੌਜੀ ਗਾਂਧੀ ਚੌਂਕ